वाहिगुरु जी का खालसा वाहिगुरु जी की फतेह। अज आप बना के दिखा रहे हैं जी सूजी के लड्डू। जिवें तुहानू पता है तिहार आ रहे हैं, अपने दिवाली आ रही है। जिवें हुण दिवाली ते जी आपां अपने घर दे विच मिठाई बनावांगे, आपां तुहानू सूजी के लड्डू बना के दिखावांगे जी। उहदे लई दीदी दस रहे ने आपां नूं की चाहिए। एक कटोरी सूजी है जी, बूरा ते दुध ते नारियल दा बरीक पिसिया होया आपां ने जी, बरीक पिसिया होया आपां ने बरूदा लिया है जी नारियल दा। यह आपां ने घी लिया है जी देसी। काजू ते बदाम ने जी, यह जी खोआ है जी कढ़िया होया अपने घर दा। हुण जी आपां तुहानू बना के दिखावांगे, दीदी दिखाणगे जी तुहानू बना के। पहला दीदी गैस बालन, हाँ जी पहला गैस लड्डू बनाने। हाँ जी बहुत ही आसान ने, जल्दी बन जाते हैं, बहुत टाइम नहीं लगता है इहदे विच। खाने के बीच भी बहुत ही टेस्टी होंगे ने, जिन्हें मतलब जल्दी बन जाते हैं उन्नी ही जल्दी खाए भी जाते हैं। बिल्कुल सही गल है, उन्नी जल्दी आप खा भी सकते हैं जी, बड़ी सॉफ्ट होंगे ने। दादी मां तो बहुत ही ज़्यादा पसंद ने, वो तो बड़े खुश होकर खाते ने। हुण आपां देसी घी पावांगे जी। घट सेके दे विच भुन्नांगे जी चंगी तरह नाल, क्योंकि जे ज़्यादा सेका करते हैं जी गैस आप ज़्यादा तेज़ करते हैं फिर जलन का ज़्यादा जल्दी जल जाती है। जिन्ना आप इनू घट सेके दे विच भुन्नांगे उन्ना ज़्यादा वधिया लड्डू बनने ने जी। हुण दिवाली आ रही है जी, काफ़ी ज़्यादा काम हो जाते हैं घर के विच, जिवें साफ सफाइया हो गई ते खाण नूं पकवान आप घर दे विच ही बनांदे आ ज़्यादातर। बहुत ही तुहाडे नाल खोआ भी शेयर करांगे जी, दुध दा प्योर अपना पेड़े बना के दिखावांगे तुहानूं। हाँ जी जी सानूं टाइम, हाँ जी सानूं टाइम लगे ते जरूर शेयर करांगे जी, टाइम ना लगे ते मुश्किल भी है दीदी, सारी गल तां टाइम लगण दी है जी। दिल तां साडा करदा है वी असीं तुहाडे नाल सारी वीडियो शेयर करिए अपने रूटीन दी वी असीं की कर रहे हां, पर सानूं काम ज़्यादा होण करके वीडियो शेयर नहीं हुंदी हैगी। हुण जिवें त्यौहारां दी वीडियो असी करूआं दी ते झक्करियां दी तुहाडे नाल असी शेयर नहीं कर सके हैगे, क्योंकि उस टाइम जदों आपां मत्था टेकदे हैं साडे घर दे विच काफ़ी ज़्यादा काम हो जाते हैं, पकवान बनते हैं ते सानूं टाइम नहीं लग्गिया हैगा कुछ। फिर उधर मशीन आ जाती सी खेतां दे विच जीरी वढ़न वाली, फिर उधर ही प्रशादा बना के भेजना सीगा भाइयां दा, इस करके फिर सानूं टाइम नहीं लग्गिया वीडियो बनाउण दा। तो तुहाडे नाल असी अपने करूआं दी ते झक्करियां दी वीडियो शेयर नहीं कर सके हैगे वी असी किवें मत्थे टेके, किवें असी झकरियां इंजॉय कीतियां बच्चों नाल, है ना। ये मतलब साडा मन सीगा असी तुहाडे नाल शेयर करिए, पर टाइम करके असी नहीं शेयर कर सके हैगे। असी कोशिश करांगे पूरी भी तुहाडे नाल जरूर शेयर करिया करिए, दिल तां करदा है जी, पर टाइम ना होण करके असी नहीं कर सकते हैगे, क्योंकि एकदम अबड़ दबड़ हो जाती है ना, फटाफट कह दें खेत के बिच चाह बना दो, है ना, तो बाहर प्रशादा बना के भेज दो, फिर उधर मत्थे की तैयारी हो जाती है, रेडी होना हो जाता है। असी रेडी हो के चंगी तरह नाल फिर मत्था टेकते हैं जी, करूआं का भी चंगी तरह रेडी होंगे तो झकरियां का भी एवं सज धज के तैयार होंगे हैं जी, जिमें करूँ तो होंगे जिमें करूए तो जी तुम जानते हो ही भी हसबैंड का त्यौहार हो गया, लेडीज़ अपने हसबैंड लिए वर्त रखदियां ने। जिहड़ा झकरी का त्यौहार है जी स्पैशली बेटे लिए हुंदा है, अपने बेटे लिए रखदियां ने मम्मा। तो अजकल तो वैसे बेटा तो बेटी विच कोई फर्क नहीं हैगा, बेटियां जिन्हें कोल बेटियां भी हैं वह भी वर्त रखते हैं जी अपनी बेटी की लंबी उम्र लिए, क्योंकि अजकल तो जी मेन है दोनों बच्चे आपां नूं चाहे भावें कुड़ी होवे भावें मुंडा होए जी कोई फर्क नहीं हैगा। हाँ जी ये पहले बजुर्ग करते होंगे सीगे गल्लां तां, दादी जी साडी दादी मां तां बहुत ज़्यादा करते होंगे सीगे, पर हुण बेबे जी च बहुत ज़्यादा फर्क पै गया, चेंज हो गए टाइम। हाँ जी टाइम जूं जूं बीतदा जा रहा जूं जूं बेबे जी फर्क पैंदा जा रहा, पहला सीगा इन्हां नूं भी जिवें कुड़ी ते मुंडा, हुण नहीं। हुण देखो अपनी मनप्रीत ते सुप्रीत दा किन्ना ज़्यादा प्यार करदे आ, है ना, बिल्कुल दिल नहीं लगता हैगा हर टाइम उन्हां नाल, जिसमें जिवें सुप्रीत अपनी गई होई है हुण, है ना दीदी, ते उन्हां कोल रोज़ उन्होंने एक बारी कॉल करना ही करना, फोन देख लै मेरी सुप्रीत नाल बेटा गल करा दिओ, है ना। मनप्रीत जदों भी स्कूल जाती है आँदी है कहेगी मन हाँ बेटा मैनूं मिलो, है ना, इन्ना वधिया लगता है। मनप्रीत भी उन्होंने मिलती है जफ्फी पा के मिलेगी दादी माँ उन्होंने,
ਵਧੀਆ ਲੱਗਦਾ ਵੀ ਜਿਵੇਂ ਪਹਿਲਾਂ ਸਿਆਣੀਆਂ ਬਹੁਤ ਜ਼ਿਆਦਾ ਕਰਦੀਆਂ ਸੀਗੀਆਂ ਵੀ ਕੁੜੀ ਹੈ ਹਾਂਜੀ ਹੁਣ ਪਤਾ ਹਾਂਜੀ ਹੁਣ ਪਤਾ ਲੱਗ ਗਿਆ ਵੀ ਬੇਟੀਆਂ ਤਾਂ ਬੇਟਿਆਂ ਤੋਂ ਜ਼ਿਆਦਾ ਹਾਂਜੀ ਬਹੁਤ ਪਿਆਰ ਵੀ ਜ਼ਿਆਦਾ ਕਰਦੀਆਂ ਨੇ ਅਤੇ ਮਤਲਬ ਕੁੜੀਆਂ ਅਤੇ ਮੁੰਡੇ 'ਚ ਫਰਕ ਨਹੀਂ ਹੈਗਾ ਕੁੜੀਆਂ ਵੀ ਅੱਜ ਕੱਲ੍ਹ ਉਹ ਕੁਛ ਕਰ ਸਕਦੀਆਂ ਜੋ ਕੁਛ ਮੁੰਡੇ ਕਰ ਸਕਦੇ ਨਹੀਂ ਪਤਾ ਵੀ ਕੁੜੀ ਨੇ ਵੱਡੇ ਹੋ ਕੇ ਕੀ ਬਣ ਜਾਣਾ ਹੈ ਹਾਂਜੀ ਕਿਹੜੇ ਅਹੁਦੇ 'ਤੇ ਹਾਂਜੀ ਕਿਹੜੇ ਅਹੁਦੇ 'ਤੇ ਚਲੇ ਜਾਣਾ ਉਹਨਾਂ ਨੇ ਚੰਗੀ ਤਰ੍ਹਾਂ ਬਾਬਾ ਜੀ ਦੀ ਕਿਰਪਾ ਨਾਲ ਹਾਂਜੀ ਆਹ ਦੇਖੋ ਜੀ ਕਲਰ ਚੇਂਜ ਹੋ ਗਿਆ ਜੀ ਆਪਣਾ ਬਹੁਤ ਹੀ ਸੋਹਣਾ ਕਲਰ ਆਇਆ ਹੈ ਜੀ ਚੰਗੀ ਤਰ੍ਹਾਂ ਨਾਲ ਦੀਦੀ ਨੇ ਭੁੰਨ ਤਿਆ ਬਹੁਤ ਹੀ ਸੋਹਣਾ ਕਲਰ ਆਇਆ ਅਤੇ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ ਹੁਣ ਆਪਾਂ ਇਹਨੂੰ ਇੱਕ ਮਿੰਟ ਲਈ ਸਿਰਫ ਹੋਰ ਭੁੰਨਾਂਗੇ ਉਹ ਤੋਂ ਬਾਅਦ ਆਪਾਂ ਫਿਰ ਆਪਣਾ ਗੈਸ ਬੰਦ ਕਰ ਦਾਂਗੇ ਜੀ ਥੋੜ੍ਹਾ ਠੰਡਾ ਹੋ ਜੂਗਾ ਨਾ ਹਾਂਜੀ ਧੀਆਂ ਤਾਂ ਵੈਸੇ ਵਿਹੜੇ ਦੀ ਰੌਣਕ ਹੁੰਦੀਆਂ ਨੇ ਜੀ ਜਿਸ ਘਰ ਦੇ ਵਿੱਚ ਧੀਆਂ ਹੁੰਦੀਆਂ ਨੇ ਉੱਥੇ ਰੌਣਕ ਬਹੁਤ ਹੁੰਦੀ ਹੈ ਪਰਮਾਤਮਾ ਸਭ ਨੂੰ ਧੀ ਵੀ ਦੇਵੇ ਅਤੇ ਪੁੱਤ ਵੀ ਦੇਵੇ ਦੋਨੋਂ ਚੀਜ਼ਾਂ ਹੋਣੀ ਚਾਹੀਦੀਆਂ ਨੇ ਘਰ ਦੇ ਵਿੱਚ ਇਹ ਬਹੁਤ ਹੀ ਜ਼ਰੂਰੀ ਹੈ ਪਰਮਾਤਮਾ ਸਭ 'ਤੇ ਮਿਹਰ ਕਰੇ ਸਭ ਨੂੰ ਦੇਵੇ ਚੰਗੀ ਤਰ੍ਹਾਂ ਇਹ ਭੁੰਨ ਚੁੱਕਿਆ ਖੁਸ਼ਬੂ ਆਉਣ ਲੱਗ ਗਈ ਜੀ ਕਲਰ ਚੇਂਜ ਹੋ ਗਿਆ ਹੁਣ ਆਪਾਂ ਇਹਨਾਂ ਨੀਚੇ ਉਤਾਰ ਲਾਂਗੇ ਹੁਣ ਆਪਾਂ ਹੌਲੀ ਹੌਲੀ ਇਹਦੇ ਵਿੱਚ ਸਾਰੀਆਂ ਚੀਜ਼ਾਂ ਕਰ ਲਾਂਗੇ ਮਿਕਸ ਪਹਿਲਾਂ ਇਹਦੇ ਵਿੱਚ ਪਾ ਲਾਂਗੇ ਆਪਾਂ ਨਾਰੀਅਲ ਦਾ ਗੁਰੂਦਾ ਇਹ ਆਪਾਂ ਨੇ ਜੀ ਨਾਰੀਅਲ ਪੀਸਿਆ ਹੋਇਆ ਮਿਕਸੀ ਵਿੱਚ ਇਹ ਵੈਸੇ ਮੁੱਲ ਵੀ ਮਿਲ ਜਾਂਦਾ ਹੈ ਆਪਾਂ ਨੂੰ ਬਾਜ਼ਾਰ ਤੋਂ ਆਪਾਂ ਮੁੱਲ ਵੀ ਲੈ ਸਕਦੇ ਹਾਂ ਹੁਣ ਇਹ ਆਪਾਂ ਨੂੰ ਸਿਆਲ ਦੇ ਵਿੱਚ ਕਾਫੀ ਠੀਕ ਰਹਿਣਾ ਖਾਣ ਦੇ ਵਿੱਚ ਟੇਸਟੀ ਬਹੁਤ ਇਹਦੇ ਮਤਲਬ ਪਾਉਣ ਨਾਲ ਟੇਸਟ ਬਹੁਤ ਹੀ ਵਧੀਆ ਬਣ ਜਾਂਦਾ ਹੈ ਜੀ ਸੇਮੀਆਂ ਬਣਾਉਂਦੇ ਉਹਦੇ ਵਿੱਚ ਪਾ ਕੇ ਆਪਾਂ ਬਹੁਤ ਟੇਸਟੀ ਬਣ ਜਾਂਦੀ ਹਾਂਜੀ ਇੱਕ ਚਮਚਾ ਇਹਦਾ ਪਾ ਲਓ ਖੀਰ ਦੇ ਵਿੱਚ ਅਤੇ ਸੇਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਹੈ ਖੀਰ ਅਤੇ ਸੇਮੀਆਂ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਖੋਆ ਅਤੇ ਆਪਾਂ ਹੁਣ ਪਾਵਾਂਗੇ ਕਾਜੂ ਪਿਸੇ ਹੋਏ ਅਤੇ ਬਦਾਮ ਕਿਉਂਕਿ ਜੇ ਆਪਾਂ ਸਾਫ ਤੇ ਪਾਉਣੇ ਤਾਂ ਬੱਚੇ ਕੱਢ ਕੇ ਗੇਰ ਦਿੰਦੇ ਨੇ ਜੀ ਇਸ ਕਰਕੇ ਆਪਾਂ ਨੇ ਪੀਸ ਕੇ ਪਾਏ ਨੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਖਾ ਵੀ ਲੈਣੇ ਨੇ ਜੇ ਉਹਨਾਂ ਦੇਖਦੇ ਆ ਫਿਰ ਕੱਢ ਕੇ ਗੇਰ ਦਿੰਦੇ ਨੇ ਕਿਉਂਕਿ ਬੱਚੇ ਅੱਜ ਕੱਲ੍ਹ ਇਹੋ ਜਿਹੀ ਚੀਜ਼ਾਂ ਬਹੁਤ ਹੀ ਜ਼ਿਆਦਾ ਘੱਟ ਖਾਂਦੇ ਆ ਜੀ ਬੁਰਾ ਆਪਣੇ ਮਿੱਠੇ ਦੇ ਹਿਸਾਬ ਨਾਲ ਕੋਈ ਜ਼ਿਆਦਾ ਖਾਂਦਾ ਜੀ ਕੋਈ ਕੰਮ ਹੁਣ ਆਪਾਂ ਸਾਰੀ ਚੀਜ਼ਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ ਜੀ ਗਰਮ ਦੁੱਧ ਲਿਆ ਇੱਕ ਗਲਾਸ ਜੀ ਆਪਾਂ ਨੇ ਹਾਂਜੀ ਭੁੱਲ ਗਏ ਸੀ ਹਾਂਜੀ ਪਹਿਲਾਂ ਅਸੀਂ ਕੱਚਾ ਲੈ ਲਿਆ ਸੀਗਾ ਪਰ ਸਾਡੇ ਬੱਚੇ ਕੱਚਾ ਨਹੀਂ ਪਸੰਦ ਕਰਦੇ ਹੈਗੇ ਹੁਣ ਅਸੀਂ ਉਬਾਲੀ ਦਿੱਤਾ ਹੋਇਆ ਦੁੱਧ ਲਿੱਤਾ ਹੈ ਜੀ ਹਾਂਜੀ ਇਹ ਤੁਹਾਡੀ ਆਪਣੀ ਚੋਇਸ ਹੈ ਜੀ ਤੁਸੀਂ ਕੱਚਾ ਪਾਉਣਾ ਹੈ ਕਿ ਉਬਾਲੀ ਵਾਲਾ ਪਾਉਣਾ ਹੈ ਹਾਂਜੀ ਆਪਾਂ ਉਹਨਾਂ ਨੂੰ ਪਾਵਾਂਗੇ ਜਿੰਨਾ ਮਤਲਬ ਲੱਡੂ ਵੱਟ ਜਾਣ ਹਾਂਜੀ ਜੀ ਆਪਾਂ ਸਾਰਾ ਹੀ ਪਾਉਣਾ ਕਦੇ ਅਗਲਾ ਆਪਣੇ ਦੇਖ ਕੇ ਵੀਡੀਓ ਅਗਲਾ ਪੂਰਾ ਗਲਾਸ ਨਾ ਪਾ ਲੇ ਦੀਦੀ ਆਪਣੇ ਹਿਸਾਬ ਨਾਲ ਪਾਉਣਾ ਜੀ ਬਾ ਜਿਹਦੇ ਨਾਲ ਬਸ ਆਪਣੇ ਲੱਡੂ ਬਣ ਜਾਣ ਉਹਦੇ ਹਾਂ ਉਹਦੇ ਹਿਸਾਬ ਨਾਲ ਸੋਖਤਾ ਜਿਹਾ ਹੋ ਗਿਆ ਹੈ ਆਪਣੇ ਕਰਕੇ ਤਿਆਰ ਹੈ ਹੁਣ ਆਪਾਂ ਹੱਥ ਨਾਲ ਇਹਨੂੰ ਥੋੜਾ ਠੰਡਾ ਹੋਣ ਲਈ ਛੱਡ ਦਾਂਗੇ ਨਾ ਦੀਦੀ ਆਪਾਂ ਥੋੜਾ ਠੰਡਾ ਹੋਣ ਲਈ ਇਹਨੂੰ ਫਿਰ ਆਪਾਂ ਹੱਥ ਨਾਲ ਵਟਾਂਗੇ ਜੀ ਕਿਉਂਕਿ ਠੰਡਾ ਹੋਣ ਨਾਲ ਥੋੜੇ ਕੈੜਾ ਹੋ ਜਾਣਾ ਨਾ ਨਾਲੇ ਹੈ ਨਾ ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਵਟਣੇ ਸ਼ੁਰੂ ਕਰ ਦਾਂਗੇ ਜੀ ਲੱਡੂਆਂ ਤੁਹਾਨੂੰ ਵੱਟ ਕੇ ਦਿਖਾਵਾਂਗੇ ਹੋ ਗਿਆ ਜੀ ਡੋ ਹੁਣ ਆਪਾਂ ਤੁਹਾਨੂੰ ਵੱਟ ਕੇ ਦਿਖਾਵਾਂਗੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ ਵਿੱਚ ਕੱਢ ਲਾਂਗੇ ਜੀ ਆਪਾਂ ਬੈਠ ਕੇ ਆਰਾਮ ਨਾਲ ਖੜੇ ਖੜੇ ਵੀ ਆਪਾਂ ਥੱਕ ਜਾਂਦੇ ਕਿਉਂਕਿ ਅੱਜ ਵੀ ਸਾਡੇ ਖੇਤਾਂ ਦੇ ਵਿੱਚ ਮਸ਼ੀਨ ਆ ਰਹੀ ਹੈ ਜੀ ਆਪਾਂ ਨੂੰ ਭਾਈਆਂ ਦਾ ਪ੍ਰਸ਼ਾਦਾ ਬਣਾਉਣਾ ਇਸ ਕਰਕੇ ਸਾਨੂੰ ਜਲਦੀ ਹੈ
ਪਰ ਦੀਦੀ ਕਹਿਣ ਲੱਗੇ ਚਲੋ ਆਪਾਂ ਸੂਜੀ ਦੇ ਲੱਡੂਆਂ ਦੀ ਵੀਡੀਓ ਸ਼ੇਅਰ ਕਰਦੇ ਹਾਂ ਕਿਉਂਕਿ ਤਿਉਹਾਰ ਨੇੜੇ ਆ ਗਏ ਹੁਣ, ਕਿਉਂਕਿ ਲਾਸਟ ਤਿਉਹਾਰ ਰਹਿ ਗਿਆ ਜੀ ਹੁਣ ਆਪਣਾ ਦੀਵਾਲੀ, ਉਹ ਤੋਂ ਬਾਅਦ ਬਾਬਾ ਜੀ ਦਾ ਗੁਰਪੁਰਬ ਆਊਗਾ ਜੀ ਆਪਾਂ ਨੂੰ, ਉਹ ਵੀ ਆਪਾਂ ਨੂੰ ਬਹੁਤ ਹੀ ਬੜਾ ਦਿਨ ਹੈ ਜੀ। ਹਾਂਜੀ ਬਾਬਾ ਜੀ ਜਨਮ ਦਿਨ ਤੇ ਦੀਵਾਲੀ ਖੁਸ਼ੀਆਂ ਭਰਿਆ, ਹਾਂ ਖੁਸ਼ੀਆਂ ਭਰਿਆ, ਹਾਂਜੀ ਲੈ ਕੇ ਆਓ ਸੱਚੇ ਪਾਸ। ਹੁਣ ਆਪਾਂ ਆਪਣੀ ਮਰਜ਼ੀ ਵੱਡਾ ਬਟਣਾ ਹੋਏ ਵੱਡਾ ਬਟ ਸਕਦੇ ਜਿਵੇਂ ਦਾ ਆਪਾਂ ਨੂੰ ਜਿਹੜਾ ਸਾਈਜ਼ ਆਪਣਾ ਪਸੰਦ ਹੈ ਜੀ, ਪਰ ਆਪਾਂ ਛੋਟਾ ਵੱਢਦੇ ਹਾਂ ਕਿਉਂਕਿ ਆਪਣਾ ਕੁਦਰਤ ਨਾ ਵਾਰ ਵਾਰ ਗੇੜੀ ਲਗਾਉਂਦਾ ਹੈ, ਫਿਰ ਉਹ ਜੇ ਇੱਕ ਵਾਰੀ ਵੱਡਾ ਚੱਕ ਲਈ ਨਾ ਫਿਰ ਉਹ ਥੋੜ੍ਹਾ ਜਿਹਾ ਖਾ ਕੇ ਛੱਡ ਦਿੰਦਾ ਹੈ ਜੀ ਉਹਨੂੰ ਆਦਤ ਹੈ। ਹਾਂਜੀ ਉਹਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਹੈ ਵਾਰ ਵਾਰ ਖਾਣ ਦਾ, ਇਸ ਕਰਕੇ ਆਪਾਂ ਛੋਟਾ ਵੱਟਾਂਗੇ ਕਿਉਂਕਿ ਕੁਦਰਤ ਖਾ ਵੀ ਲਵੇ। ਹਾਂਜੀ ਹਾਂ ਸਹੀ ਗੱਲ ਹੈ, ਉਹ ਤਾਂ ਚਲੋ ਉਹਦੀ ਆਪਣੀ ਉਹ ਬੱਚੇ ਦੀ ਦੋ ਖਾਵੇ ਚਾਰ ਖਾਵੇ, ਪਰ ਇਹ ਨਾ ਫਿਰ ਜੂਠਾ ਕਰਕੇ ਛੱਡਣਾ ਠੀਕ ਨਹੀਂ ਹੈਗਾ, ਇਸ ਕਰਕੇ ਆਪਾਂ ਛੋਟੇ ਬਣਾਉਂਦੇ ਹਾਂ ਵੀ ਜੂਠ ਨਾ ਛੱਡੇ ਬੱਚਾ, ਸਾਰਾ ਚੰਗੀ ਤਰ੍ਹਾਂ ਨਾਲ ਖਾ ਲਵੇ। ਖਾਣ ਦੇ ਵਿੱਚ ਟੇਸਟੀ ਬਹੁਤ ਹੁੰਦੇ ਨੇ ਹੈ ਨਾ। ਬੇਸਣ ਦੀ ਪੰਜੀਰੀ ਘਰ ਦੇ ਵਿੱਚ ਜ਼ਰੂਰੀ ਹੋਣੀ ਚਾਹੀਦੀ ਹੈ, ਬਿਲਕੁਲ ਤਿਆਰ ਨੇ ਜੀ ਆਪਣੀ ਪ੍ਰਾਤ ਭਰ ਗਈ ਲੱਡੂ, ਨਾਲੇ ਆਪਾਂ ਨੇ ਥੋੜ੍ਹੇ ਬਣਾਏ ਹੈ ਨਾ ਦੀਦੀ, ਹਾਂਜੀ ਆਪਾਂ ਨੇ ਇੱਕ ਇੱਕ ਕਟੋਰੀ ਲਈ ਸੀਗੀ ਸੂਜੀ ਦੀ, ਹਾਂਜੀ ਆਪਾਂ ਨੇ ਕਿਉਂਕਿ ਹਾਲੇ ਆਪਣੇ ਕੋਲ ਝੱਕਰੀਆਂ ਦਾ ਸਮਾਨ ਬਚਿਆ ਪਿਆ ਹੈ ਜੀ, ਮਠਿਆਈ ਬਚੀ ਹੋਈ ਹੈ, ਵੀਰੇ ਹੁਣ ਵੀ ਆਏ ਸੀਗੇ ਸਾਡੇ ਕੋਲ ਝੱਕਰੀਆਂ ਦੇ ਲੈ ਕੇ, ਉਹ ਮਠਿਆਈ ਬਚੀ ਹੋਈ ਹੈ ਸਾਡੇ ਕੋਲ ਹਾਲੇ, ਪਰ ਚਲੋ ਆਪਾਂ ਨੇ ਵੀਡੀਓ ਬਣਾਉਣ ਕਰਕੇ ਤੁਹਾਡੇ ਨਾਲ ਮੈਂ ਕਿ ਸ਼ੇਅਰ ਕਰਨੀ ਹੈ, ਤੁਹਾਨੂੰ ਦਿਖਾਈਏ ਬਣਾ ਕੇ ਕਿਵੇਂ ਬਣਦੇ ਆ ਬਹੁਤ ਹੀ, ਕਿਉਂਕਿ ਬਣਾਉਣ ਦੇ ਤਾਂ ਕਈ ਤਰੀਕੇ ਨਾਲ ਬਣ ਜਾਂਦੇ ਨੇ ਜੀ, ਆਪਣਾ ਆਪਣਾ ਹਾਂਜੀ ਬਣਾਉਣ ਦਾ ਢੰਗ ਹੁੰਦਾ ਹੈ, ਕੋਈ ਕਿੱਦਾਂ ਬਣਾਉਂਦਾ ਹੈ ਕੋਈ ਕਿੱਦਾਂ, ਸੂਜੀ ਕੱਚੀ ਨਾ ਰਹੇ ਸਾਂ, ਚੰਗੀ ਤਰ੍ਹਾਂ ਭੁੰਨੇ ਸੂਜੀ ਖਾਣ 'ਚ ਫਿਰ ਬਹੁਤ ਟੇਸਟੀ ਲੱਗਦਾ। ਸਹੀ ਗੱਲ ਹੈ, ਬਸ ਮੇਨ ਤਾਂ ਭੁੰਨਣ ਦਾ ਹੀ ਚੱਕਰ ਹੁੰਦਾ ਦੀਦੀ, ਹਾਂ ਬਸ ਭੁੰਨਣ ਦੇ, ਤੁਸੀਂ ਬਸ ਗੈਸ ਨੂੰ ਮੀਡੀਅਮ ਸਾਈਜ਼ 'ਤੇ ਰੱਖਿਓ, ਤੇਜ਼ ਗੈਸ ਨਹੀਂ ਕਰਨਾ ਹੈਗਾ ਆਪਾਂ ਨੇ, ਕਿਉਂਕਿ ਇਹ ਹੁੰਦਾ ਕਿ ਕਹਿੰਦੇ ਜੇ ਜਲਦੀ ਨਾਲ ਬਣ ਜਾਣਾ ਫਿਰ ਉਹ ਮਤਲਬ ਟੇਸਟ ਨਹੀਂ ਆਉਂਦਾ ਹੈਗਾ ਖਾਣ ਦੇ ਵਿੱਚ, ਹਾਂ ਬਚ ਜਾਂਦੀ ਉਹ। ਚਲੋ ਠੀਕ ਹੈ ਜੀ, ਉਮੀਦ ਕਰਾਂਗੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ, ਸਾਡੀ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।